इस वक्त सामने दिखाओ, जूम करके सामने दिखाओ। हाईवे दे उत्ते दोवें पासे क्योंकि दरिया है, कोई भी बन्न टुटदा है तो नुकसान हो सकता है, उस करके बन्न मार दिते गए ने हाईवे दे उत्ते। 5 to 7 thousand के करीब दसे जा रहे हैं मानसा के ट्रैक्टर जोड़े लगे हुए ने। दरिया का बादशाह जी, मैं पुराना। अच्छा जी, 70 साल तो पुराना ना बादशाह है इस दरिया का, घग्गर दरिया का। भी मेरे वेले तो है बादल साहब वेले तो ना आप घटती सी नाली, वो गंदे पानी ना सारिया कुकर सुक जांदियां ते नाली खाली हो जाती। हुण ये भगवंत मान नूं पता नहीं लग्या, 2-4 महीने पहले घटनी सी, 3 बाल्टियां बैठिया, मैं अकाली दल दा ते आ विच जवाक भगवंत मान दे बैठे है ते विच कांग्रेसी भी बैठे है। भी इह जिहड़ा दरिया है ना ये पिछों तो मतलब के मार करता है। अच्छा, जिहड़ा गड़ियां दी मार होई सी पहला वो हुण भगवंत मान नूं कहा जावे भी छेती बन दे, नहीं तां जान निकल जू। बन पाई जाने कोई नहीं आता, इतने कोई बन देगा नहीं, कोई सहूलत या कुछ नहीं देंगे। वैसे तो गेड़ा तो मार रहा होगा SDM DC वगैरह जी, मार देने गेड़ा मार देने के ज्यादा उन्होंने काम है वो करी जाते हैं। 3 दिन हो गए जी, कोई नहीं आया, रात में भी अच्छी इतनी दिन भी इतनी कोई कुछ आखी जाए। ये साढ़ा घट तो घट भी 10-15 किलोमीटर बन ना, ठीक है। ये असी जिमीदार बनियों ही बनया जा रहा है, आए बारी किसी भी सरकार ने कोई कदे हेल्प नहीं की। ਤੁਸੀਂ ਮਿੱਟੀ ਕਿੱਥੋਂ ਲਿਆ ਰਹੇ ਹੋ ਜੀ? ਇਹ ਸਰਦੂਲੇ ਵਾਲੇ ਆ ਜੀ, ਇੱਥੇ ਕੱਲ ਨੂੰ ਇਹਨਾਂ ਨਾ ਕਰੇ ਵੀ ਤੁਸੀਂ ਤੁਹਾਡੇ ਤੇ ਮਿੱਟੀ ਪੱਟਣ ਦਾ ਕਿਤੇ ਪਰਚਾ ਕਰ ਦੇਣ ਜੀ, ਇਹ ਬਈ ਮਾਈਨਿੰਗ ਕਰ ਰਹੇ। ਮੈਂ ਆਪਦੇ ਬਾਣਾਂ 'ਚੋਂ ਪੱਟ ਰਹੇ ਹਾਂ ਜੀ। ਘੱਗਰ ਨੇ ਮਾਰ ਕੀਤੀ ਹੋਈ ਹੈ, ਥਾਂ ਥਾਂ ਤੋਂ ਬੰਨ ਟੁੱਟੇ ਨੇ ਜਿਸ ਕਰਕੇ ਪਿੰਡਾਂ ਦੇ ਪਿੰਡ ਡੁੱਬੇ ਨੇ। ਸੋ ਇਹ ਸਰਦੂਲਗੜ੍ਹ ਦੀਆਂ ਤਸਵੀਰਾਂ ਨੇ ਘੱਗਰ ਦੀਆਂ, ਤਾਂ ਸਾਫ ਤੌਰ 'ਤੇ ਤੁਸੀਂ ਵੇਖ ਸਕਦੇ ਹੋ ਪੂਰਾ ਨੱਕੋ ਨੱਕ ਭਰਿਆ ਹੋਇਆ, ਮਸ਼ੀਨਾਂ ਚੱਲ ਰਹੀਆਂ ਨੇ ਬੰਨ ਨੂੰ ਪੱਕਾ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਪਰ ਥਾਂ ਥਾਂ ਤੋਂ ਘੱਗਰ ਟੁੱਟਣ ਕਰਕੇ ਨੁਕਸਾਨ ਹੋਇਆ ਹੈ ਸਾਧੂ ਵਾਲਾ। ਇਸ ਤੋਂ ਇਲਾਵਾ ਫੂਸ ਮੰਡੀ ਅਤੇ ਸਰਦੂਲਗੜ੍ਹ ਹੁਣ ਡੁੱਬਣ ਕਿਨਾਰੇ ਆ, ਪਰ ਉਹਨੂੰ ਰੋਕਣ ਦੇ ਲਈ ਪ੍ਰਸ਼ਾਸਨ ਵੱਲੋਂ ਲੋਕਾਂ ਵੱਲੋਂ ਹਰ ਹੀਲੇ ਕੀਤੇ ਜਾ ਰਹੇ ਨੇ। ਸੋ ਤਸਵੀਰਾਂ ਤੁਹਾਨੂੰ ਸਰਦੂਲਗੜ੍ਹ ਦੀਆਂ ਦਿਖਾ ਰਹੇ ਹਾਂ, ਤਾਂ ਮੈਂ ਇੱਕ ਤੁਹਾਨੂੰ ਤਸਵੀਰ ਦਿਖਾਉਣਾ ਚਾਹੁੰਦਾ ਕਿ ਹਾਈਵੇ ਦੇ ਉੱਤੇ ਵੀ ਬੰਨ ਮਾਰ ਦਿੱਤਾ ਗਿਆ। ਸੋ ਬਾਈ ਜੀ ਦੇ ਹੱਥ ਦੇ ਵਿੱਚ ਥੈਲੇ, ਬਾਈ ਕਿੱਥੇ ਲੈ ਕੇ ਚੱਲੇ ਹੋ ਵੀਰੇ? ਦੁਕਾਨ ਮੂਹਰੇ ਲਾਉਣੇ ਬਾਈ। ਕਿਹੜੀ ਦੁਕਾਨ ਮੂਹਰੇ? ਸਦੂਗੜਾ ਮਾਮੇ ਦੀ ਦੁਕਾਨ ਹੈ। ਅੱਛਾ, ਉੱਥੇ ਪਾਣੀ ਬਣਨ ਦਾ ਡਰ ਹੈ ਜੀ? ਹਾਂ, ਡਰ ਹੈ ਜੀ। ਸੋ ਬਿਲਕੁਲ ਆਪੋ ਆਪਣਾ ਸਮਾਨ ਜਾਂ ਆਪੋ ਆਪਣੇ ਜਿਹੜੇ ਕਾਰੋਬਾਰ ਨੇ ਜਾਂ ਘਰ ਨੇ ਉਹਨਾਂ ਨੂੰ ਸੰਭਾਲਣ ਦੀਆਂ ਕੋਸ਼ਿਸ਼ਾਂ ਆਪਣੇ ਪੱਧਰ 'ਤੇ ਵੀ ਲੋਕ ਕਰ ਰਹੇ ਨੇ। ਸੋ ਇਸ ਵਕਤ ਤਸਵੀਰਾਂ ਜ਼ਿਲ੍ਹਾ ਮਾਨਸਾ ਦੇ ਸਰਦੂਲਗੜ੍ਹ ਦੀਆਂ ਨੇ, ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਅਸੀਂ। ਜਿਹੜਾ ਹਾਈਵੇ ਹੈ ਇਹ ਮਾਨਸਾ ਤੋਂ ਸਿਰਸੇ ਨੂੰ ਜੋੜਦਾ ਹੈ। ਸੋ ਇਸ ਵਕਤ ਸਾਹਮਣੇ ਦਿਖਾਓ, ਜ਼ੂਮ ਕਰਕੇ ਸਾਹਮਣੇ ਦਿਖਾਓ। ਹਾਈਵੇ ਦੇ ਉੱਤੇ ਦੋਵੇਂ ਪਾਸੇ ਕਿਉਂਕਿ ਦਰਿਆ ਹੈ, ਕੋਈ ਵੀ ਬੰਨ ਟੁੱਟਦਾ ਹੈ ਤਾਂ ਨੁਕਸਾਨ ਹੋ ਸਕਦਾ, ਉਸ ਕਰਕੇ ਬੰਨ ਮਾਰ ਦਿੱਤੇ ਗਏ ਨੇ ਹਾਈਵੇ ਦੇ ਉੱਤੇ। ਦੇਖੋ ਕਿੱਡੀ ਉੱਚੀ, ਤੁਹਾਨੂੰ ਗੱਡੀਆਂ ਤੋਂ ਅੰਦਾਜ਼ਾ ਲੱਗ ਸਕਦਾ ਕਿ ਗੱਡੀਆਂ ਦੇਖਿਓ ਕਿੰਨੀ ਉੱਚੀ ਜਾਂਦੀਆਂ ਨੇ, ਤਾਂ ਵੱਡਾ ਬੰਨ ਜਿਹੜਾ ਹਾਈਵੇ ਦੇ ਉੱਤੇ ਮਾਰਿਆ ਗਿਆ। ਇਸ ਤੋਂ ਇਲਾਵਾ ਮਿੱਟੀ ਦੀਆਂ ਭਰ ਭਰ ਟਰਾਲੀਆਂ ਬੰਨ 'ਤੇ ਜਾ ਰਹੀਆਂ ਨੇ ਘੱਗਰ ਦੇ ਕੰਢੇ ਦੇ ਉੱਤੇ।
सो लोगों नाल भी गलबात करवाउंदे आ तुहाडी। सो साफ तौर पर वेख सकते हो ट्रालियां मिट्टी दियां लैके वीर होरी जा रहे ने। सो इस वक्त सरदूलगढ़ एरिए दे विच 5 to 7 हज़ार के करीब दसे जा रहे हैं मानसा के ट्रैक्टर जोड़े लगे हुए हैं जिन्हों के वलों एक कार्ज किए जा रहे। हाँ जी इतों तुम हाईवे तो जा सकते हो जी सीधा। हाँ जी हाँ जी जा सकते हो पिंडा थोड़ा हैगा है अजय इधर बन तो ना जायो जी कंडे ना किनारे किनारे। हाँ जी हाँ जी बाय रोड जी। हाँ जी हाँ जी हालात तो असी साधु वाला दे पिंड दिखाए इस तो अलावा फूस मंडी दे दिखाए किश्ती दे राही। सो इत्थे भी बन उच्चा किया गया ताकि किसी भी तरह के नाल पानी परली साइड तबाही ना मचा सके। मिट्टी दियां भर भर जिथे ट्रालियां आ रही ने तो बहुत सारे ट्रैक्टर ट्रालियां सी अजे भी वेखे इतों जेडे पिंडां दे पिंड खाली करके लोग दूर हो रहे ने पानी की हद तो दूर हो रहे ने ता जो इस तबाही तो बचा जा सके अपना समान लेके घर छड़ के जा रहे ने लोग टैंपरेरी तौर पर। सो इत्थे कुछ पतवंते बैठे ने बजुर्ग क्योंकि वो लोग ने जिन्होंने पहला भी अजिही नौबत चली होगी तो सलाह दे लई इत्थे बैठे ने पर जिहड़े नौजवान ने वो काम कर रहे ने सड़कां दे उत्ते ने जां बन्नां दे उत्ते ने। सो ये वो बजुर्ग ने जिहड़े डायरैक्शन दे रहे ने दस रहे ने सलाह। सत श्री अकाल जी। सत श्री अकाल। की नाम है जी तुहाडा? मलागर सिंह मैंबर जी पिंड सरदूले वाला। ਤੁਹਾਡੇ ਵੀ ਹੋਇਆ ਜੀ ਨੁਕਸਾਨ? ਹਾਂ ਦਰਿਆ ਦਰਿਆ ਦਾ ਬਾਦਸ਼ਾਹ ਜੀ ਮੈਂ ਪੁਰਾਣਾ। ਅੱਛਾ ਜੀ 70 ਸਾਲ ਤੋਂ ਪੁਰਾਣਾ ਨਾ ਬਾਦਸ਼ਾਹ ਮੈਂ ਇਸ ਦਰਿਆ ਦਾ ਘੱਗਰ ਦਰਿਆ ਦਾ। ਅੱਛਾ ਤੇ ਮੇਰੇ ਨਾਲ ਦੇ 5 ਪਿੰਡ 'ਚ ਬੈਠੇ ਆ ਤੇ ਅੱਛਾ ਜੀ ਮੈਂ ਕਹਿੰਦਾ ਵੀ ਮੇਰੇ ਵੇਲੇ ਤਾਂ ਇਹ ਬਾਦਲ ਸਾਹਿਬ ਵੇਲੇ ਤਾਂ ਨਾ ਆਪ ਘੜਦੀ ਸੀ ਨਾਲੀ। ਅੱਛਾ ਉਹ ਗੰਦੇ ਪਾਣੀ ਨਾਲ ਨਾ ਸਾਰੀਆਂ ਕੁੱਕਰਾਂ ਸੁੱਕ ਜਾਂਦੀਆਂ ਤੇ ਨਾਲੀ ਖਾਲੀ ਹੋ ਜਾਂਦੀ। ਹੁਣ ਇਹ ਭਗਵੰਤ ਮਾਨ ਨੂੰ ਪਤਾ ਨਹੀਂ ਲੱਗਿਆ 2-4 ਮਹੀਨੇ ਪਹਿਲਾਂ ਘੜਨੀ ਸੀ ਇਹ। ਇਹ ਪਹਿਲਾਂ ਘੜਨੀ ਸੀ 12-12 ਫੁੱਟ ਕਿਕਰਾਂ ਹੋ ਗਈਆਂ ਇਹਦੇ ਵਿੱਚ। ਭਗਵੰਤ ਮਾਨ ਦਾ ਕਹਿੰਦਾ ਵੀ ਇਸ ਵਾਰ ਘੱਗਰ ਦੀ ਸਫਾਈ ਹੋਣ ਕਰਕੇ ਨੁਕਸਾਨ ਦਾ ਜਿਹੜਾ ਬਚਾ ਰਿਹਾ ਜੀ। ਉਹੀ ਮੈਂ ਉਹਦਾ ਚਾਚਾ ਹੀ ਹਾਂ ਫਿਰ ਮੈਂ ਤਾਂ ਗੱਲ ਹੀ ਦੱਸਦਾ ਵੀ ਉਹ 4 ਮਹੀਨੇ ਪਹਿਲਾਂ ਉਹਨੇ ਘੜਨੀ ਸੀ ਘੜ ਕੇ ਜਿਹੜੀਆਂ ਲੱਕੜਾਂ ਸੀ ਵੇਚ ਕੇ ਤੇ ਤੇਲ ਪਾ ਦਿੰਦਾ ਜਿਪਸੀਆਂ 'ਚ ਆ ਜਿਹੜੀਆਂ ਖੁਰਚਦੀਆਂ ਜਿਹੀਆਂ ਹੁੰਦੀਆਂ ਉਹਦੇ ਵਿੱਚ। ਹੁਣ ਅਸੀਂ 3 ਪਾਰਟੀਆਂ ਬੈਠੀਆਂ ਮੈਂ ਅਕਾਲੀ ਦਲ ਦਾ ਤੇ ਆ ਵਿੱਚ ਜਵਾਕ ਭਗਵੰਤ ਮਾਨ ਦੇ ਬੈਠੇ ਹੈ ਤੇ ਵਿੱਚ ਕਾਂਗਰਸੀ ਵੀ ਬੈਠੇ ਹੈ ਵੀ ਇਹ ਜਿਹੜਾ ਦਰਿਆ ਹੈ ਨਾ ਇਹ ਪਿੱਛੋਂ ਤੋਂ ਮਤਲਬ ਕਿ ਮਾਰ ਕਰਦਾ ਹੈ। ਹੁਣ ਅਸੀਂ 6 ਪਿੰਡ ਬਚਾਈ ਬੈਠੇ ਹਾਂ। ਅੱਛਾ ਜਿਹੜਾ ਗੜਿਆਂ ਦੀ ਮਾਰ ਹੋਈ ਸੀ ਪਹਿਲਾਂ ਉਹ ਹੁਣ ਭਗਵੰਤ ਮਾਨ ਨੂੰ ਕਿਹਾ ਜਾਵੇ ਵੀ ਛੇਤੀ ਵੰਡ ਦੇ ਨਹੀਂ ਤਾਂ ਜਾਨ ਨਿਕਲ ਜੂ। 5 ਕਿੱਲੇ ਦੀ ਕਣਕ ਨਿਕਲੀ ਹੈ ਨਿਕਲੀ ਹੈ ਨਾ। ਅੱਛਾ ਛੇਵਾਂ ਹਿੱਸਾ ਹਿੰਦ ਇਹ ਪੰਜਾਬ ਦਾ ਡੁੱਬਿਆ। ਇੱਕ ਮਿੰਟ ਯਾਰ ਗੱਲ ਸੁਣ ਲਾ ਵੀ ਇੱਕ ਉਹ ਗੱਲ ਕੀ ਹੋਈ ਨਾ ਵੀ ਨਹੀਂ ਯਾਰ ਗੱਲ ਤਾਂ ਸੁਣ ਲਿਆ ਕਰ ਉਹਦੇ ਹਾਂ ਉਹਦੇ ਵਿੱਚ ਉਹ ਖੜੇ ਹਾਂ ਮੈਂ। ਆਪਾਂ ਇਸ ਵੇਲੇ ਮੈਂ ਕਹਿੰਦਾ ਜੀ ਨੁਕਸਾਨ ਦੀ ਗੱਲ ਕਰ ਲਈਏ ਆਪਾਂ ਪਾਰਟੀ ਦੀ ਗੱਲ ਨਾ ਕਰੀਏ। ਉਹੀ ਗੱਲ ਮੈਂ ਕਰ ਰਿਹਾ ਨਾ ਵੀ ਇਹ ਮਤਲਬ ਕਿ ਨਾ ਜਿਹੜਾ ਦਰਿਆ ਹੈ ਇਹਦਾ ਨੁਕਸਾਨ ਬਹੁਤ ਜ਼ਿਆਦਾ ਹੁੰਦਾ ਹੈ। ਇਹਦੇ ਦਾ ਬਹੁਤ ਹਾਕਾ ਕਰਦਾ ਤੇ ਹੁਣ ਅਸੀਂ 6 ਪਿੰਡ ਵੱਧ ਕੇ ਆ ਰਿਹਾ ਐਤਕੀ ਡਰਾਉਂਦੀ ਹੈ। ਹਾਂ ਬਿਲਕੁਲ ਚਲੋ ਹਾਂਜੀ ਬਿਲਕੁਲ ਮੈਨੂੰ ਨੁਕਸਾਨ ਦਾ ਦੱਸੋ ਜੀ ਕੀ ਨੁਕਸਾਨ ਹੋਇਆ ਜੀ ਕੀ ਪ੍ਰਸ਼ਾਸਨ ਸਾਰ ਲੈ ਰਿਹਾ ਉਹ ਦੱਸੋ ਬਸ। ਉਹ ਪਤਾ ਦੇਖੋ ਜੀ ਸਾਰਾ ਕੁਝ ਹੀ ਹੋ ਰਿਹਾ ਕੀ ਹਾਲ ਹੋ ਰਿਹਾ ਇੱਥੇ ਦੁਨੀਆ ਦਾ ਸਾਰੇ ਮਰੀ ਜਾਂਦੇ ਆ ਤੇ ਬੰਨ ਪਾਈ ਜਾਂਦੇ ਆ ਕੋਈ ਨਹੀਂ ਆਉਂਦਾ ਇੱਥੇ ਕੋਈ ਬੰਨ ਤੇ ਸਾਨੂੰ ਕੋਈ ਸਹੂਲਤ ਜਾਂ ਕੁਛ ਨਹੀਂ ਦਿੰਦੇ ਠੀਕ ਹੈ। ਕਹਿੰਦੇ ਤੇਲ ਦਿੱਤਾ ਜੀ ਪ੍ਰਸ਼ਾਸਨ ਨੇ ਉਹ ਦਿੱਤਾ 10-10 ਲੀਟਰ ਦਿੱਤਾ ਜੀ ਕੁਛ ਦਿੱਤਾ ਥੋੜਾ ਥੋੜਾ ਦਿੱਤਾ ਹੁਣ ਕੋਈ ਇੱਥੇ ਕੋਈ ਹੋਰ ਚੀਜ਼ ਨਹੀਂ ਹੁਣ ਤੁਸੀਂ
ला लो इधर टुट गया किधर इधर टुट गया निगरानी करके सारा सहयोग दिता जाए। ये बारे पता पहला लग गया वैसे प्रशासन पता इतने मार हो सकती है दसाया भी जाता भी कागजों पहला कहता भी खतरे वाले इलाका पहला कहता सी फिर क्यों नहीं फिर बन लाया होया जी कितना फुट की हाईवे दे उत्ते बन दोनों साइड मारिया होया जी। हां जी ए क्यों ए जी पानी इधरों आ जिहड़ा आ रहा टुटण दा डर है जी इत्थों बहुत मेहनत करी है परले पार पानी टूट चुके ए पासा ज्यादा नीवा सी असि बचाई बैठे कुछ लोग असि देखे जी सहारा देवे प्रशासन सानू सहारा देवे मुख्यमंत्री साहब नू अपील आ साडी वी साडी पूरी निगरानी कराई जावे ते असी आपदा बन्न नू संचेत रख रख्या ते साडी दो दिनां दी गल आ दो दिनां च असी कामयाब कर लांगे ते जिवें असी देखिया जी बहुत लोग इत्थों जा रहे आ जिहड़े ट्रैलियां दे उत्ते समान लद लद के तुहाडे पिंडां दे लोक ने किहड़े ने जी ओह साडे साधू वाला फूस मंडी सरदूलगढ़ शहर रोड की इन्हां पिंडां दे विच पाणी वड़ गया ਉਹ ਸਾਰੇ ਆਪਦਾ ਸਮਾਨ ਸੁਰੱਖਿਆ ਥਾਵਾਂ ਤੇ ਲਿਜਾ ਰਹੇ ਨੇ ਵੈਸੇ ਤਾਂ ਗੇੜਾ ਤਾਂ ਮਾਰ ਰਿਹਾ ਹੋਊਗਾ SDM DC ਵਗੈਰਾ ਜੀ ਮਾਰ ਦੇਣ ਗੇੜਾ ਮਾਰ ਦੇਣਗੇ ਜਿਆ ਜਾ ਉਹਨਾਂ ਦਾ ਆਪਾਂ ਕੰਮ ਆ ਉਹ ਕਰੀ ਜਾਂਦੇ ਨੇਗੇ 3 ਦਿਨ ਹੋ ਗਏ ਜੀ ਕੋਈ ਨਹੀਂ ਆਇਆ ਰਾਤ ਨੂੰ ਵੀ ਅਸੀਂ ਇੱਥੇ ਆ ਦਿਨੇ ਵੀ ਇੱਥੇ ਆ ਕੋਈ ਕੁਛ ਆਖੀ ਜਾਵੇ ਪੁਲ ਤੇ ਭਮਾ ਗੇੜਾ ਮਾਰ ਜਾਣ ਜੀ ਸਾਨੂੰ ਕੋਈ ਪਤਾ ਨਹੀਂ ਇਧਰ ਇੱਥੇ ਕੋਈ ਨਹੀਂ ਆਉਂਦਾ ਬੰਨ ਤੇ ਅਸੀਂ ਬੰਨ ਤੇ ਨਹੀਂ ਮਤਲਬ ਕੋਈ ਬੰਨ ਤੇ ਕੋਈ ਨਹੀਂ ਆਇਆ ਜੀ ਇੱਥੇ ਅਸੀਂ 10 15 ਕਿਲੋਮੀਟਰ ਜਾਂਦੇ ਆ ਉਹ ਬਾਂਦਰਾਂ ਤਾਂ ਹੀ मतलब के हले भी जेड़ा जे प्रशासन जाग जे हले भी बचाया जा सकदा बचाया जा सकदा जी पूरा बचा सकदा जी बहुत मिट्टी पा रहे हां तुसी मिट्टी कित्थों लिया रहे हो जी ए सरदूले वाले है जी इते कल नु ए ना करे भाई तुसी तोडे ते मिट्टी पटण दा किते परचा कर देण जी ए भाई मैं नहीं कर रहे मैं आपदे बाणा च पट रहे हां जी आपदे बाणा च पट रहा दूरों हां उतो लिया के फेर पाउने हां जी प्रशासन ने नहीं दी मिट्टी क्योंकि उधर मिट्टी पाई है कई परचियां की गल आ गई हाँ जी जिहड़ा ये पिंड साडे पिंडां दा वन है ना 5-6 पिंडां दा वन है 2 मीरपुर कलां ते खुरद तीजा बांदर चौथा भगवानपुर हींगणा पंजवां सरदूले वाला काने वाला भूंदड़ ये साडा घट तो घट भी 10-15 किलोमीटर बन आ ठीक है ये असी जिमीदारा बनियों ही बनया जा रहा है आए बारी किसी भी सरकार ने कोई कदे हेल्प नहीं की अज किन्ने के ट्रैक्टर लगे हुए जी अज ट्रैक्टर 20 लगे हुए आ पर जन कदे भी किसी भी सरकार ने साडी हेल्प नहीं की जेड़ी आ सरकार है हुण असी सानू तेल दे रही है सरकार पिंडा मुताबक जिवें पिंड नू 300 लीटर देता एक पिंड नू मतलब कि 400 लीटर देता जे एरिए दे हिसाब नाल ट्रैक्टरां दे हिसाब नाल चलो तेल देता नाल जिहड़े चलो मैन पावर तुहाडी आ जेसीबीआं भी असीं आप दे लईआं होईआं तेल वाधू दे रहे आ हैल्प कर रहे आ जिवें हुण गुरप्रीत सिंह MLA इत्थों दा उह सारे मन ते सरबा कर बणाली बणाली वाला उह सारे बन ते सरबा करदा हैल्प करदा अच्छा इन्नी क हैल्प नाल असीं खुश भी आ पर सरकार वालों होर कोई मदद नहीं की जाती टेक्निकली कोई ऑफिसर नाल अधिकारी दिता गया भी इत्थे मार दो बन इस तरह जो दस कैलकुलेशन ना और बिल्कुल भी नहीं नुकसान चल रहे हो प्रशादे पानी दी कोई दिक्कत जी जां किसे तरह दी कोई किसे दे मंगते नहीं हैगे असीं आपदे तौर ते सिरों सरदार आ सारे नहीं नहीं सरदार तां हैगे जी सरदार भी आफत च आ जांदे हुंदे ना कई बार असीं मंगणा नहीं असीं भरा जी तां मैं कहना भी साडे भरा हैगे आ किसे नूं कोई जरूरत है जी तां जरूर हां जी क्योंकि
ਮੰਗ ਤੇ ਬਣਾਉਣ ਲਈ ਤਾਂ ਪਰਮਾਤਮਾ ਮਿੰਟ ਲਾਉਂਦਾ ਜੀ, ਆ ਚੁਟਕੀ ਮਾਰੀ ਆ ਜੀ, ਲੋਹੀਆਂ ਸਾਰਾ ਮੰਗਤਾ ਹੋ ਗਿਆ। ਪਤਾ ਗੱਲ ਕੀ ਹੈ ਜੀ, ਸਾਰਾ ਜਿੰਨਾ ਸਾਡਾ ਏਰੀਆ ਪਰਮਾਤਮਾ ਨੂੰ ਮੰਨਣ ਵਾਲਾ। ਹਾਂਜੀ, ਵਾਹਿਗੁਰੂ ਪਰਮਾਤਮਾ ਨੂੰ ਮੰਗਣ ਵਾਲਾ ਤਾਂ ਫਿਰ ਦਾਤਾ ਕਦੇ ਹੋਏ ਆ ਹੀ ਨਹੀਂ ਜੀ, ਮੰਨਣ ਵਾਲਾ ਹੈ ਜੀ। ਹਾਂਜੀ, ਮੰਨਣ ਵਾਲਾ ਕਹਿਣਾ ਮੈਂ, ਅਸੀਂ ਪਰਮਾਤਮਾ ਨੂੰ ਮੰਨਣ ਵਾਲੇ ਆ। ਹਾਂਜੀ, ਫਿਰ ਪਰ ਮਤਲਬ ਕਿ ਅਸੀਂ ਆਪਦੇ ਤੌਰ ਤੇ ਖੇਚਲਾ ਕਰਕੇ ਬੰਦ ਤਿਆਰ ਕਰ ਰਹੇ ਆ। ਠੀਕ ਹੈ ਜੀ, ਤੁਹਾਨੂੰ ਹੁਣ ਕੀ ਪ੍ਰੋਬਲਮ ਹੈ ਪ੍ਰਸ਼ਾਸਨ ਕੋਲੋਂ ਕੀ, ਜਾਂ ਸਾਡੇ ਭਰਾ ਜਿਹੜੇ ਹੋਰ ਉਹਨਾਂ ਕੋਲ? ਇਕੱਲਾ ਵਾਲਾ ਲਾਸਟ ਬਚਿਆ, ਸਾਰੇ ਵਾਲ ਤੋੜ ਰੱਖੇ ਲਿਆ ਤਾਂ ਸਾਨੂੰ ਮਸ਼ੀਨਾਂ। ਹਾਂ ਜਿਹੜਾ ਜਿਹੜੀ ਉਹ ਤਾਂ ਜੀ ਇਹ ਛੇੜ ਰਿਹਾ ਨਾ ਆਪਾਂ। ਤੁਸੀਂ ਦੱਸੋ ਜੀ ਪ੍ਰਸ਼ਾਸਨ ਤੋਂ ਕੀ ਕੀ ਚਾਹੀਦਾ ਤੁਹਾਨੂੰ? ਪ੍ਰਸ਼ਾਸਨ ਹੁਣ ਸਾਨੂੰ ਤੇਲ ਦੇ ਰਿਹਾ ਜੀ, ਤੇ ਤੇਲ ਦੀ ਸਾਨੂੰ ਹੋਰ ਵੀ ਜ਼ਰੂਰਤ ਆ। ਠੀਕ ਹੈ ਜੀ, ਹੋਰ ਵੀ ਜ਼ਰੂਰਤ ਆ। ਜੇਸੀਬੀ ਜੇਸੀਬੀ ਸਾਨੂੰ ਦੇਵੇ ਜੀ, ਠੀਕ ਹੈ, ਉਹ ਬਹੁਤ ਜ਼ਰੂਰੀ ਆ ਸਾਡੇ ਲਈ। ਸਾਨੂੰ ਘੱਟ ਮਿਲ ਰਿਹਾ ਜੀ, ਜਿੰਨਾ ਇੱਕ ਟਰੈਕਟਰ ਦਾ ਪ੍ਰਤੀ ਦਿਨ ਮੰਨ ਲਾ ਖਪਤ ਹੈ ਉਹਦੀ, ਉਹਨਾਂ ਨਹੀਂ ਮਿਲ ਰਿਹਾ, ਘੱਟ ਮਿਲ ਰਿਹਾ। ਤੇਲ ਦੀਆਂ ਪਰਚੀਆਂ ਪੁਰਚੀਆਂ ਕਿਸ ਤਰ੍ਹਾਂ ਪਾਉਂਦੇ ਹੋ? ਪਰਚੀਆਂ ਪਰਚੀਆਂ ਪੰਪਾਂ ਤੋਂ ਅਸੀਂ ਪਵਾਉਣੇ ਆ, ਪਾਓ ਪੰਪਾਂ ਦਾ ਵੇਰਵਾ ਪਾ ਕੇ, ਮਤਲਬ ਕਿ ਫਲਾਣੇ ਪੰਪ ਤੋਂ ਲੈ ਲਓ, ਉਹ ਦੇ ਰਹੇ ਆ। ਕੱਲ ਸਾਨੂੰ 400 ਲੀਟਰ ਤੇਲ ਦਿੱਤਾ ਜੀ, 200 ਲੀਟਰ 400 ਲੀਟਰ ਹੈ ਜਿਹੜਾ, ਇੰਨੇ ਟਰੈਕਟਰ ਨੂੰ ਪੂਰੀ ਨਹੀਂ ਆ ਰਿਹਾ। ਉਹ ਫਿਰ ਉਸ ਹਿਸਾਬ ਨਾਲ ਹੀ ਉਹਨੂੰ ਵਰਤੋਂ ਕਰਦੇ ਆ, ਤਾਂ ਮਿੱਠੀ ਘੱਟ ਆਉਂਦੀ ਹੈ, ਕਿਉਂਕਿ ਟਰੈਕਟਰ ਵਾਲਾ ਉਸ ਹਿਸਾਬ ਤੇ ਉਹ ਹੁੰਦਾ 20-25 ਲੀਟਰ ਤੇਲ ਖਾ ਜਾਂਦਾ ਟਰਾਲੀਆਂ ਵਾਲਾ ਟਰੈਕਟਰ ਜਿਹੜਾ। ਅੱਜ 5 ਲੀਟਰ ਤੇਲ ਆ ਸੀ, ਅੱਜ 200 ਲੀਟਰ। ਬਿਲਕੁਲ ਬਾਈ ਜੀ, ਮੈਂ ਉੱਥੇ ਦੇਖਿਆ ਤੁਸੀਂ ਆਪ ਬੰਨ ਦੇ ਉੱਤੇ ਕਿਰਾਇਆ ਕਰ ਰਹੇ ਸੀਗੇ ਜੀ। ਆਪ ਹੀ ਕਰ ਰਹੇ ਜੀ ਸਾਰੇ ਜ਼ਿੰਮੇਦਾਰ। ਟਰੈਕਟਰ ਦਾ ਕਿਰਾਇਆ ਵਾਲੇ ਨੇ ਤਾਂ 250 ਟਰੈਕਟਰ ਆ ਟਰਾਲੀਆਂ ਵਾਲੇ। ਅੱਛਾ ਜੀ, ਪਾਣੀ ਤਾਂ ਬਹੁਤ ਸਪੀਡ ਨਾਲ ਵੱਧ ਰਿਹਾ ਜੀ, ਬੰਨ ਤੇ ਕਰ ਲੋਗੇ? ਰਾਤ ਇੱਕ ਕਰ ਰੱਖੀ ਹੈ ਜੀ। ਕਿੰਨੇ ਦਿਨ ਤੋਂ ਲੱਗੇ ਹੋ ਜੀ? ਮਤਲਬ ਹਫਤਾ ਹੋ ਗਿਆ ਜੀ। ਹਫਤਾ ਹੋ ਗਿਆ ਸਾਨੂੰ, ਹਫਤੇ ਤੋਂ ਪ੍ਰਸ਼ਾਸਨ ਆ ਰਿਹਾ ਜੀ, ਜਾਂ ਅੱਜ ਹੀ ਆਉਣ ਲੱਗੇ ਮੜ? ਦੋ ਤਿੰਨ ਦਿਨਾਂ ਦਾ ਸਾਨੂੰ ਡੀਜ਼ਲ ਮਿਲਿਆ, ਉਦੋਂ ਪਹਿਲਾਂ ਡੀਜ਼ਲ ਵੀ ਮਿਲਿਆ। ਅੱਛਾ, 2 ਦਿਨ ਤੋਂ ਹੀ ਮਿਲਿਆ। ਸੋ ਬਿਲਕੁਲ ਇੱਕ ਵਾਰ ਟਰਾਲੀਆਂ ਦਿਖਾ ਰਹੀ ਹੈ, ਬੰਨ ਦੇ ਉੱਤੇ ਜਾ ਰਹੀਆਂ ਇਹ। ਨੇ ਆਪਦੇ ਕੋਲੋਂ 50,000 ਦਾ ਡੀਜ਼ਲ ਪਵਾਇਆ। ਅੱਛਾ, ਸਰਪੰਚ ਨੇ? ਹਾਂ, ਇੱਕ ਦਿਨ ਤੋਂ ਉਦੋਂ ਸਾਨੂੰ ਕੋਈ ਡੀਜ਼ਲ ਨਹੀਂ ਹੈਗੇ ਇੱਥੇ। ਸਰਪੰਚ ਸਾਹਿਬ, ਸਰਪੰਚ ਸਾਹਿਬ ਬੰਨ ਕੇ ਬੰਨ ਤੇ ਜਮੜਾ ਜਾ ਆਓ। ਬੰਨ ਤੋਂ ਹੀ ਆਏ ਹਾਂ ਜੀ ਅਸੀਂ। ਹਾਂਜੀ, ਤਾਂ ਜ਼ਰੂਰ ਇੱਕ ਵਾਰ ਦਿਖਾ ਦਿਓ। ਹਾਂਜੀ ਹਾਂਜੀ, ਅੱਗੇ ਹੋਈ ਅਸੀਂ, ਕਿਉਂਕਿ ਕਿਸ਼ਤੀ ਲੈ ਗਏ ਸੀ ਜੀ, ਅਸੀਂ ਕਿਸ਼ਤੀ ਲੈ ਗਏ ਸੀਗੇ। ਤਾਂ ਬਾਈ ਜੀ ਹੋਰੀ ਤੁਹਾਨੂੰ ਦਿਖਾ ਦਈਏ, ਟਰਾਲੀਆਂ ਦੀਆਂ ਟਰਾਲੀਆਂ ਬੰਨ ਦੇ ਉੱਤੇ ਜਾ ਰਹੀਆਂ ਨੇ, ਕਈਆਂ ਲੱਗੀਆਂ ਹੋਈਆਂ ਨੇ ਮੋਟਰਸਾਈਕਲਾਂ ਦੇ ਉੱਤੇ। ਹਾਂਜੀ, ਉਹ ਕਿਉਂ? ਖਾਲੀ ਗੱਟਾਂ ਤੋਂ ਵੀ ਇਨਕਾਰ ਕਰਤਾ ਜੀ। ਉਹ ਕਿਉਂ ਭਾਜੀ? ਉਹ ਤਾਂ ਜ਼ਰੂਰੀ ਚਾਹੀਦੇ ਬੰਨਾਂ ਦੇ ਉੱਤੇ ਗੱਟੇ। ਸਰਦੂਲਗੜ੍ਹ ਮੰਡੀ ਨੂੰ ਚਾਹੀਦੇ, ਮੰਡੀ ਨੂੰ ਚਾਹੀਦੇ ਨਾ ਜੀ, ਉਹ ਮੰਡੀ ਬਚਾਉਣੀ ਚਾਹੁੰਦੇ ਪ੍ਰਸ਼ਾਸਨ ਹੈ ਜਿਹੜਾ। ਸਾਡਾ ਸਹਿਯੋਗ ਜਿਹੜਾ ਇਸੇ ਕਰਕੇ ਨਹੀਂ ਹੋ ਰਿਹਾ ਕਿ ਉਹ ਮੰਡੀ ਦੇ ਆਲੇ ਪਾਸੇ ਲੱਗੇ ਹੋਏ ਆ ਵੀ ਮੰਡੀ। ਸੀਚੇਵਾਲ ਸਾਹਿਬ ਨੇ ਤਾਂ ਗੱਟਿਆਂ ਦੇ ਗੱਟੇ ਭਰ ਕੇ ਕੀਤਾ ਜੀ, ਬੰਨ ਲਾਇਆ ਸੀ ਗੱਟਿਆਂ ਸਾਡੇ ਕੋਲੇ ਤੋੜਾ ਜੀ ਬਹੁਤ ਜ਼ਿਆਦੇ। ਉਹਨਾਂ ਨੂੰ ਵੀ ਇਨਕਾਰ ਕਰਿਆ, ਸਾਡੇ ਨਾਲ ਗਏ ਸੀਗੇ ਉਹ, ਤੇ ਸਾਨੂੰ ਵੀ ਮਤਲਬ ਨਹੀਂ ਮਿਲੇ। ਸੋ ਬਿਲਕੁਲ ਇਹ ਜਿਹੜੀਆਂ ਨਾਕਾਮੀਆਂ ਜੀ, ਇਹ ਕਮੀਆਂ ਦੱਸ ਰਿਹਾ, ਇਹਨਾਂ ਦੀ ਪੂਰਤੀ ਕੀਤੀ ਜਾਵੇ, ਹਲੇ ਵੀ ਸਮਾਂ ਹੈਗਾ। ਬਰਬਾਦੀ ਤੋਂ ਬਾਅਦ ਫਿਰ ਤੁਸੀਂ ਕਹਿੰਦੇ ਹੋ ਜੀ ਵੀ ਤੁਸੀਂ ਮੀਡੀਆ ਵਾਲੇ ਆ ਕੇ ਜੀ ਸਾਡਾ ਜਲੂਸ ਕੱਢਦੇ ਹੋ। ਆਪਾਂ ਨੂੰ ਕੋਈ ਸ਼ੌਂਕ ਨਹੀਂ ਹੈਗਾ, ਜਿੱਥੇ ਗੱਲ ਕੀਤੀ ਆ ਵੀ MLA ਸਾਹਿਬ ਇੱਥੇ ਜਾਇਜ਼ਾ ਲੈ ਰਹੇ ਨੇ ਤਾਂ ਉਹ ਚੰਗੀ ਗੱਲ ਹੈ, ਪਰ ਸਿਰਫ ਗੱਲਾਂ ਨਾਲ ਪੂਰਤੀ ਨਾ ਕਰੀ ਜਾਵੇ। ਆ ਜਿਹੜੇ ਜਿਹੜੇ ਸਮਾਨ ਦੀ ਲੋੜ ਹੈ ਇਹਨਾਂ ਨੂੰ ਦੇ ਦਿਓ, ਕਿਉਂਕਿ ਅਸੀਂ ਹਾਲਾਤ ਦੇਖ ਕੇ ਆਏ, ਹਾਲਾਤ ਬੜੇ ਮਾੜੇ ਨੇ। ਪਾਣੀ 3-3, 4-4 ਫੁੱਟ ਚੜਿਆ ਹੋਇਆ ਮਾਨਸਾ ਦੇ ਸਰਦੂਲਗੜ੍ਹ ਦੇ ਵਿੱਚ, ਤਾਂ ਅਸੀਂ ਜ਼ਰੂਰ ਅਪੀਲ ਕਰਦੇ ਹਾਂ ਵੀ ਇਹਨਾਂ ਲੋਕਾਂ ਦੀ ਜ਼ਰੂਰ ਸੁਣੀ ਜਾਵੇ। ਪਰ ਅਸੀਂ ਮੰਡੀ ਦੇ ਵਿੱਚ ਵੀ ਲਾ ਰੱਖਿਆ ਜੀ। ਅੱਛਾ ਜੀ, ਆਪਦੇ ਪਿੰਡ ਦੇ ਮਦਦ ਕਰ ਰਹੇ ਹਾਂ ਵੀ ਸਾਡਾ ਸ਼ਹਿਰ ਹੈ, ਚਲੋ ਨੁਕਸਾਨ ਨਾ ਹੋਵੇ। 20 ਟਰੈਕਟਰ ਉੱਧਰ ਵੀ ਅਸੀਂ ਲਾ ਰੱਖੇ, ਉੱਧਰ ਵੀ ਲੱਗ ਰਹੇ ਪਿੰਡ ਦੇ 20 ਟਰੈਕਟਰ ਵੀ ਸਾਡੇ ਪਿੰਡੋਂ ਦੇ ਰਹੇ ਹਾਂ। ਹਾਂ, ਮਿੱਟੀ ਸਾਰੀ ਪਿੰਡੋਂ ਆਉਂਦੀ ਹੈ ਉੱਧਰੋਂ ਜੀ। ਇਹ ਪਿੰਡਾਂ ਵਾਲੇ ਵੀਰ ਨੇ ਜਿਹੜੇ ਜ਼ਿਮੀਦਾਰਾ ਕਰਦੇ ਨੇ, ਕਿਸਾਨੀ ਕਿੱਤੇ ਦੇ ਨਾਲ ਜੁੜੇ ਹੋਏ ਨੇ, ਜਿੱਥੇ ਆਪਣਾ ਪਿੰਡ ਬਚਾ ਰਹੇ ਨੇ ਉੱਥੇ ਦੂਜਿਆਂ ਦਾ ਵੀ ਧਿਆਨ ਰੱਖ ਰਿਹਾ। ਤਾਂ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਇਹਨਾਂ ਦਾ ਵੀ ਧਿਆਨ ਰੱਖੋ, ਜੋ ਜੋ ਸਮਾਨ ਦੀ ਇਹਨਾਂ ਨੂੰ ਲੋੜ ਹੈ ਤਾਂ ਜ਼ਰੂਰ ਦਿੱਤਾ ਜਾਵੇ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, ਪੰਜਾਬੀ ਲੋਕ ਚੈਨਲ, ਸਰਦੂਲਗੜ੍ਹ।